यूं आने वाले दोस्तों को खुशामदीद। अगर आपको हमारी वीडियो पसंद आए तो प्लीज चैनल को सब्सक्राइब करें और साथ ही साथ बेल आइकन को प्रेस करें। बहुत शुक्रिया, हमें आपकी जरूरत है। अस्सलाम वालेकुम जी, तुसी देख रहे हो इस वक्त स्टार ऑफ मुल्तान ते मैं तुहाडा अपना जाणिया पछाणिया नय्यर अब्बास। अज एक ऐसे खूबसूरत परसनैलिटी खूबसूरत फनकार नाल तुहानूं मिलावांगे। आओ मिलने आओ सच्चे फनकार ते सच्चे इंसान नाल जिहदा नाम है मिस्टर जवेद जेदी साहब। अस्सलाम वालेकुम भाया। अस्सलाम जी नय्यर अब्बास साहब, कैसे हैं आप? ठीक ठाक हैं अल्हम्दुलिल्लाह। जेदी भाई तुसी सुनाओ, तुहाडी तबीयत सेहत कैसी? जो जे हालात जे हरे किंज दी हो सकदे नहीं, वो तो फिर सारे ही खराब है तो। लेकिन मैं वक्ती तौर पर पूछ रहा कि इस वक्त तुम माशाल्लाह फ्रैश लग रहे। बस जी रोटी टाइम सिर खा बैठा अल्हम्दुलिल्लाह। वो अल्लाह ने जिस टाइम तो लिखी थी तुम उदों ही खानी सी। नहीं जी लिखी कितने लिखी हूँ, तो लिखी भी लभनी पैंती है कि कितने की लिखी है। यकीन करो तीन स्टाफ लंघ जाते हैं फिर कितने जाकर रोटी लभदी है। जवेद जेदी भाई अल्हम्दुलिल्लाह अल्हम्दुलिल्लाह तुम बड़े खूबसूरत इंसान और खूबसूरत फनकार हो अल्हम्दुलिल्लाह। साडा इस वक्त स्टार ऑफ मुल्तान चैनल तुहानू कैचर कर रहे, तो तुहाडे चाहण वाले तुहाडे प्रस्तार वो भावें तुहाडे मुकम्मल शहर पिछों फैसलाबाद दे ने भावें मुल्तान दे ने किसी शहर दे भी ने, वो तुहाडे नाल अज अपने दिल दियां हाल दियां गल्लां ये वंडना चाह रहे ने। तो असी इन्हां नू थिएटर ते टीवी फिल्म तो हट के जरा गल्लां तुहाडी आम लाइफ ते रोशनी पाणी है अपने इस चैनल दे जरिए। ये दसो कि तुसी आर्टिस्ट बनन दा शुरू तो ही सोचिया सी या किस परसनैलिटी नू ज़हन च रख के तुसी आर्टिस्ट बनन दा ख्याल तुहाडे ज़हन च आया? सब तो पहले तो नय्यर अब्बास साहब के मैं बहुत बहुत शुक्रगुजार हाँ स्टार ऑफ मुल्तान का कि इन्हें मैंने इस काबल समझिया कि मैं भी एक छोटी स्क्रीन का हिस्सा बन सकता। इस तो पहले मैंने तकरीबन 16 साल हो गए ने मुल्तान दे विच, मेरा हाल किसी ने नहीं पूछा। जिनी देर भी मैंने इतने गुजरी, एक साढ़े बड़े अच्छे होंगे सी रिपोर्टर, उन्होंने नाम मेरा ख्याल है कि खालिद टाइगर साहब से अखबार तो उन्हें जी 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 बिल्कुल बिल्कुल। एक बार उन्होंने इंटरव्यू छापे, उन्होंने मेरी दुख भरी दास्तान सुनी है तो अज तुम आ गए हो। तो मैं इस पासे सी सब तो पहले मैं नसीम विक्की साहब का ड्रामा देखे अपने भराए, तो मैं बड़ा हसया, मैं बड़ा खुश हूँ। मैं यार यह भी ड्रामा होंगे, मैं फिर चाह चढ़ गया कि मैं विक्की साहब न अपना किसी तरीके मन लवा कुछ ना कुछ। नो डाउट वड्डा ना नसीम विक्की साहब मौजूदा दौर का साडा बहुत वड्डा ना वर्ल्ड का बिल्कुल दिली तौर पर मैं विक्की साहब न बहुत मनिया है शुरू तो लैके हूँ तिकर, उन्होंने मानता ही रहा। तो कभी इस तरह का मौका नहीं मिले कि मैं अपने दिल की किताब उन्होंने अगर खोल सकता कि विक्की साहब मैं ता कि फैन है या मेरे अंग के अंदर विक्की साहब किन्ने ने या मैं विक्की साहब को किन्ना क जानता वा, ये उन्होंने नहीं पता है। लेकिन मैनू पता है कि विक्की साहब आई लव यू ने मेरे, क्योंकि मैं सब तो पहली बार उन्होंने स्टेज पर हसाद्या वेख्या, तो मेरा दिल च चाहिए कि यार मैं भी इंज करा। बेसिकली मेरा शौक एक्टर का सी कि मैं एक्टर बनना। मैंने किसी बंद ने दसा अगर तू एक्टर बनना तो मुल्तान चला जा। मैं क्या जी उत्थे इसकी खासियत की है? उन्हें कहा मुल्तान के फनकार जो तो लाहौर जाते हैं तो लाहौर के फनकार उन्होंने अदब च उठ के खलो जाते हैं, तो अगो हिसाब ला ला कि मुल्तान च कितना टैलेंट होएगा। 2002 दे विच मैं फिर इंशाल्लाह ताला अल्लाह की खैर किश्तियां साड़ के सीधा ही मुल्तान च आ गया। स्टार्टिंग तो बड़ी पजीराई मिली, अल्लाह का बड़ा शुक्र है, पेमेंट भी लभदी रही, काम भी करते रहे, नाम भी सही हो गया, सारे जानन भी लग पे। लेकिन बाद विच अजीब जी वह कहावत एक जी सी ना वो अजीब हो गई कि उन्होंने कहा जी जेडे तुसी रस्ते टुरोगे ना जिंदगी दे दो रस्ते ने, एक मुश्किल हो गया एक आसान हो गया। तो ये मेरे वास्ते स्टार्टिंग तो बड़ा आसान रहा, मैं चलता गया, पेमेंट भी बच्चे भी मेरे इतने पढ़ते रहे। फिर अचानक अचानक फिर इंज होया कि वह रस्ते बंद हो गए, थिएटर भी इधर उधर हो गए जिन्ना चुन थोड़े रह गए। तो इस तरह ही फिर एक्टर का जो शौक से ना एक्टर तो मेरा अंदर ही दफन हो गया, हूँ एज ए कॉमेडियन ही है। अलहमदुल्ला अलहमदुल्ला मैं व्यूज़ बड़ा कम किया जवेद जेदी भाई ना अलहमदुल्ला अलहमदुल्ला, और बड़े खूबसूरत आर्टिस्ट कॉमेडियन भी आर्टिस्ट भी एक मुकम्मल जिन्हों अकैडमी किया जाता है। नो डाउट ये कि मकसद तुम मूँह तो बैठो, मैं कंड पिछे भी तो कहना होना बैठा यार मेरा अपना जाती सोफा भाई कड़ा तो रेट लवान आ गए, अल्लाह माफ करे खोल ही जाने थिएटर विक जाना है। लवेंगे तो कोई पैसे है तो हम तो काशी कतर वाले नहीं मिले होने, उन्होंने पता नहीं अगो मिले कि नहीं मिले, मैंने वाकई किन्ने अरसे दिन यकीन करो मैसेज वे के एडा दिल खुश होया कि यार क्या बात है क्या बात है। उस तो बाद फिर अगले कहते नाहिल हैं आप। अच्छा जेदी भाई तुहाडे प्रस्तार इस वक्त स्टार मुल्तान चैनल तो तुहानू वेख रहे हैं, वो तुहाडा ये गल भी शेयर करना जरूरी समझते हैं। तुसी ये दसो अपनी ऑब्जरवेशन अपनी स्ट्रगल मद्देनजर रखते हो, तुसी ये दसना कि की समझदे हो कि शो बिज़ नू इख्तियार करना चाहिए नवियां नू जिहड़े आने वाले ने या नहीं करना चाहिए? देखो जी जो इस टाइम हालात जा रहे हैं ना
ਜਿਹੜਾ ਜਿਹੜਾ ਕਹਿੰਦਾ ਨਾ ਮੈਂ ਖਾਬ ਵੇਖਦਾ ਯਾਰ ਮੈਂ ਫਨਕਾਰ ਬਣਨਾ, ਉਹਦਾ ਪਿਓ ਬੜਾ ਸਖਤ ਹੋਣਾ ਚਾਹੀਦਾ, ਉਹਦੇ ਕੋਲ ਇੱਕ ਡੰਡਾ ਹੋਵੇ ਬੜਾ ਪਿਆਰਾ ਜਿਹਾ, ਉਹਨੂੰ ਸੁਬਹਾ ਉੱਠਦੇ ਆ ਸਾਰ ਹੀ ਹੋਏ ਤੂੰ ਫਨਕਾਰ ਬਣੋ, ਕਵੇ ਨਾ ਆਹੋ ਅਤੇ ਨਾਸ਼ਤੇ 'ਚ ਡੰਡਾ ਉਹਨੂੰ ਪਿਆ ਕਰੇ ਕਿ ਨਹੀਂ ਫਨਕਾਰ ਨਹੀਂ ਬਣਨਾ। ਇਹ ਦੱਸੋ ਕਿ ਆਮ ਰੂਟੀਨ ਦੇ ਵਿੱਚ ਤੁਹਾਨੂੰ ਮਿੱਠੇ 'ਚ ਕੀ ਪਸੰਦ ਹੈ ਖਾਣ 'ਚ ਅਤੇ ਨਮਕੀਨ 'ਚ ਕੀ ਪਸੰਦ ਹੈ? ਮਿੱਠੇ 'ਚ ਮੈਂ ਤੁਹਾਨੂੰ ਕੋਈ ਦੋ ਬੋਲ ਮਿੱਠੇ ਬੋਲਦੇ ਪਏ ਅਤੇ ਉਹੀ ਮੈਨੂੰ ਚੰਗੇ ਲੱਗਦੇ ਜਿਹੜਾ ਅੱਜ ਕੱਲ੍ਹ ਚੱਲਦਾ। ਜਿਹੜਾ ਮੈਂ ਕਿਸੇ ਨੂੰ ਫੋਨ ਕਰਾਂ ਨਾ ਯਾਰ ਸੁਣਾਓ, ਮੈਨੂੰ ਪੁੱਛਦੇ ਨੇ ਉਸਤਾਦ ਜੀ ਸੁਣਾਓ ਡਰਾਮਾ ਚੱਲ ਰਿਹਾ, ਮੈਂ ਕਹਿੰਦਾ ਨਾ ਯਾਰ ਕੋਈ ਨਹੀਂ ਹਾਲਾਤ ਬੜੇ ਖਰਾਬ ਨੇ, ਅਤੇ ਉਹ ਕਹਿ ਦੇਵੇ ਨਾ ਗੁਸਤਾਦ ਜੀ ਆਓ ਮੈਂ ਤੁਹਾਨੂੰ ਕੋਈ 1000-2000 ਦਿੰਦਾ, ਉਹ ਮਿੱਠਾ ਮੈਨੂੰ ਬੜਾ ਅੱਛਾ ਲੱਗਦਾ। ਅਤੇ ਨਮਕੀਨ 'ਚ? ਅਤੇ ਉਹੀ ਬਾਅਦ 'ਚ ਮੇਰਾ ਫੋਨ ਨਾ ਨਾ ਚੁੱਕੇ ਅਤੇ ਫਿਰ ਉਹ ਨਮਕੀਨ ਮੈਨੂੰ ਫਿਰ ਬਹੁਤ ਗੁੱਸਾ ਚੜ੍ਹਦਾ। ਇਹ ਤਾਂ ਹੋ ਗਿਆ ਜੇਦੀ ਸਾਹਿਬ ਜੋਕ, ਹੁਣ ਵਾਕਈ ਦੱਸੋ ਜਿਹੜੀ ਕੁਦਰਤੀਆਂ ਖਾਣ ਪੀਣ ਵਾਲੀਆਂ ਅੱਲਾ ਦੀਆਂ ਚੀਜ਼ਾਂ। ਕੁਦਰਤੀ ਜਿਹੜੀਆਂ ਮੈਨੂੰ ਸਬਜ਼ੀਆਂ ਬਹੁਤ ਪਸੰਦ ਨੇ, ਆਲੂਆਂ ਦੀ ਬਿਰਿਆਨੀ, ਆਲੂਆਂ ਵਾਲੇ ਚਾਵਲ ਹੋਣ ਉਹ ਬਹੁਤ ਪਸੰਦ ਨੇ ਮੈਨੂੰ, ਘੀਆ ਤੋਰੀ ਬਹੁਤ ਪਸੰਦ ਹੈ, ਨਮਕੀਨ ਦੇ ਜ਼ਿਆਦਾਤਰ ਨਮਕੀਨ। ਅਤੇ ਜਿਹੜਾ ਮਿੱਠਾ ਹੈ ਨਾ, ਮਿੱਠਾ ਕਿਸੇ ਵੀ ਅੱਛੀ ਸਵੀਟ ਦੁਕਾਨ ਹੋਵੇ, ਅੱਛੀ ਬਰਫੀ ਹੋਵੇ, ਅੱਛਾ ਪਤੀਸਾ ਹੋਵੇ, ਅਤੇ ਕਾਲੇ ਕਾਲੇ ਜਿਹੜੇ ਗੁਲਾਬ ਜਾਮਣ ਨਹੀਂ ਹੁੰਦੇ ਜਿੰਨਾ ਚਿਰ ਰਸ ਚੁਸ ਰਿਹਾ, ਇੰਝ ਦੇ ਜਿਹੜੇ ਹੁੰਦੇ ਨੇ ਉਹ ਮੈਨੂੰ ਬੜੇ ਪਿਆਰੇ। ਵਾਹ ਵਾਹ ਵਾਹ, ਤੁਸੀਂ ਮੈਨੂੰ ਵੀ ਭੁੱਖ ਲਵਾ ਦਿੱਤੀ ਹੈ ਨਕਸ਼ਾ ਜੀ, ਐਡਾ ਸੋਹਣਾ ਬਿਆਨ ਕੀਤਾ ਹੈ ਤੁਸੀਂ, ਖੁਦਾ ਦੀ ਕਸਮ ਕਿਆ ਕਹਿਣਾ ਕਿਆ ਕਹਿਣੇ। ਅੱਛਾ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਕਿ ਅੱਲਾ ਰਹਿਮਤ ਕਰੇ ਸਭ 'ਤੇ, ਅਗਰ ਕਿ ਜਦੋਂ ਮੇਰਾ ਖਿਆਲ ਕਿ ਅੱਲਾ ਦਾ ਨਾਮ ਆ ਜਾਵੇ ਫਿਰ ਇਨਸ਼ਾਅੱਲਾ ਪੱਕਾ ਯਕੀਨ ਰੱਖਣਾ ਚਾਹੀਦਾ, ਤੁਹਾਨੂੰ ਮੁਲਕੋਂ ਬਾਹਰ ਜਾਣ ਦਾ ਮੌਕਾ ਮਿਲੇ ਅਤੇ ਆਇਆ ਕਿ ਜਾਓਗੇ? ਦੇਖੋ ਜੀ, ਜ਼ਿੰਦਗੀ ਔਰ ਮੌਤ ਦਾ ਕੋਈ ਪਤਾ ਨਹੀਂ, ਮੈਂ ਆਪਣੇ ਮੁਲਕ ਨੂੰ ਕਦੀ ਵੀ ਨਹੀਂ ਛੱਡਾਂਗਾ ਕਿਉਂਕਿ ਇੱਥੇ ਮੇਰੇ ਬੜੇ ਪਿਆਰੇ ਨੇ, ਮੈਨੂੰ ਅਗਰ ਮੌਕਾ ਮਿਲ ਵੀ ਗਿਆ ਤਾਂ ਮੈਂ ਨਹੀਂ ਜਾਵਾਂ। ਹਾਂ, ਕੋਈ ਇਸ ਤਰ੍ਹਾਂ ਦਾ ਕੰਮ ਹੋਵੇ ਕਿ ਜਿਹਦੇ ਵਾਸਤੇ ਜਿਸ ਕੰਮ ਕਰਨ ਨੂੰ ਮੇਰਾ ਮੁਲਕ ਦਾ ਨਾਂ ਰੋਸ਼ਨ ਹੋਵੇ, ਮੇਰੇ ਆਪਣਿਆਂ ਦਾ ਨਾਮ ਰੋਸ਼ਨ ਹੋਵੇ, ਫਿਰ ਮੈਂ ਜਾਵਾਂਗਾ, ਨਹੀਂ ਤਾਂ ਉਂਝ ਨਹੀਂ ਮੈਂ ਜਾਵਾਂਗਾ। ਮੈਨੂੰ ਕੋਈ ਇੱਕ ਜਵੇਦ ਜੀ ਸਾਹਿਬ ਕੋਈ ਐਸਾ ਵਾਕਿਆ ਤੁਹਾਡੇ ਪ੍ਰਸਤਾਰ ਤੁਹਾਡੇ ਕੋਲ ਸੁਣਨਾ ਚਾਹ ਰਹੇ ਨੇ ਕਿ ਜਿਹੜਾ ਜਦੋਂ ਤੁਹਾਡੇ ਜ਼ਿਹਨ 'ਚ ਆਉਂਦਾ ਹੋਵੇ ਤਾਂ ਤੁਹਾਡੀ ਰੂਹ ਬਾਗੋ ਬਾਗ ਹੋ ਜਾਂਦੀ ਹੋਵੇ ਕਿ ਯਾਰ ਬੜਾ ਖੁਸ਼ਗਵਾਰ ਵਾਕਿਆ, ਭੁੱਲਦਾ ਹੀ ਨਾ ਹੋਵੇ, ਮਜ਼ਾਈਆ ਲਾ ਲਵੋ, ਖੁਸ਼ਗਵਾਰ ਲਾ ਲਵੋ, ਅਤੇ ਇੱਕ ਐਸਾ ਵਾਕਿਆ ਵੀ ਤੁਸੀਂ ਇਹਨਾਂ ਦੇ ਨਾਲ ਅਤੇ ਸਾਡੇ ਨਾਲ ਸ਼ੇਅਰ ਕਰਨਾ ਕਿ ਜਿਹੜਾ ਤੁਹਾਨੂੰ ਬੜਾ ਨਾਗਵਾਰ ਲੱਗਦਾ ਵਾ ਕਿ ਯਾਰ ਇਹ ਐਜ਼ ਏ ਇਨਸਾਨ ਜਾਂ ਐਜ਼ ਏ ਆਰਟਿਸਟ ਮੇਰੇ ਨਾਲ ਨਹੀਂ ਸੀ ਹੋਣਾ ਚਾਹੀਦਾ ਲਾਈਫ 'ਚ? ਯਾਰ ਤੁਸੀਂ ਸਭ ਤੋਂ ਪਹਿਲੇ ਬੁਰਾ ਸੁਣੋਗੇ ਜਾਂ ਅੱਛਾ ਸੁਣੋਗੇ? ਦੇਖੋ ਮੈਂ ਇਹ ਸਮਝਣਾ ਜੇਦੀ ਭਾਈ, ਕੰਨ ਇੱਧਰੋਂ ਫੜ ਲਓ ਇੱਧਰੋਂ ਫੜ ਲਓ, ਗੱਲ ਤਾਂ ਇੱਕੋ ਹੀ ਹੈ, ਯੂਅਰ ਚੁਆਇਸ। ਚੁਆਇਸ ਇਹ ਹੈ ਕਿ ਮੇਰੇ ਨਾ ਮੁਲਤਾਨ ਦੇ ਵਿੱਚ ਆ ਕੇ ਨਾ ਜਿਹੜੇ ਹਾਦਸੇ ਟ੍ਰੈਜਡੀ ਹੋਏ ਨੇ ਨਾ ਉਹ ਕਾਫੀ ਸਾਰੇ ਨੇ, ਉਹਦੇ 'ਚੋਂ ਤੁਹਾਨੂੰ ਇੱਕ ਦੱਸਾਂਗਾ। ਉਹ ਏਡੀ ਕੁ ਟ੍ਰੈਜਡੀ ਸੀ ਕਿ ਤਕਰੀਬਨ 2009 ਜਾਂ 2010 ਦੇ ਤਕਰੀਬਨ ਮੇਰਾ ਹਾਲੇ ਇੰਨੀ ਕੁ ਸੀਗੀ, ਅਤੇ ਮੈਂ ਨਾ ਉਦੋਂ ਇੱਥੇ ਸਟਾਰਲਾਈਟ ਹੀ ਕੰਮ ਕਰ ਰਿਹਾ ਹੁੰਦਾ ਸੀਗਾ, ਅਤੇ ਥੀਏਟਰ ਉਹਨਾਂ ਦੇ ਦਿਨ 'ਚ ਥੋੜ੍ਹਾ ਜਿਹਾ ਟੈਨਸ਼ਨ ਬਣੀ ਹੋਈ ਸੀ, ਅਤੇ ਮੇਰੀ ਬੇਗਮ ਪ੍ਰੈਗਨੈਂਟ ਸੀ, ਤਕਰੀਬਨ 7ਵਾਂ ਮਹੀਨਾ ਸੀਗਾ, ਅਤੇ ਬੱਚਾ ਜਿਹੜਾ ਨਾ ਅੰਦਰੋਂ ਮਰ ਚੁੱਕਿਆ ਸੀਗਾ। ਸਾਡੇ ਇੱਕ ਬਹੁਤ ਅੱਛੇ ਅਸਿਸਟੈਂਟ ਡਾਇਰੈਕਟਰ ਸੀ ਸੁਲਤਾਨ ਗਿੱਲ ਸਾਹਿਬ, ਉਹਨਾਂ ਦੀ ਵਾਈਫ ਜਿਹੜੀ ਸੀ ਨਾ ਉਹ ਐਜ਼ ਏ ਨਰਸ ਸੀ, ਉਹਨਾਂ ਨੇ ਘਰ ਹੀ ਕਲੀਨਿਕ ਬਣਾਇਆ ਸੀ, ਉਹਨਾਂ ਦੱਸਿਆ ਕਿ ਭਾਈ ਜਾਨ ਨੇ ਅੰਦਰੋਂ ਬੱਚਾ ਫੌਤ ਹੋ ਚੁੱਕਿਆ। ਉਹ ਉਸ ਬੱਚੇ ਨੂੰ ਅੰਦਰੋਂ ਜਿਹੜੀ ਸਫਾਈ ਕਰਾਉਂਦੇ ਨੇ ਉਹਦੇ ਵਾਸਤੇ ਮੇਰੇ ਕੋਲ ਪੈਸੇ ਨਹੀਂ ਸੀ ਹੈ, ਅਤੇ ਮੁਲਤਾਨ ਦੇ ਵਿੱਚ ਇੰਨਾ ਕੁ ਤੂਫਾਨ ਸੀ ਕਿ ਸੋਚ ਵੀ ਨਹੀਂ ਸੀ ਹੈ ਕਿ ਇਹਦੇ ਨਾਲ ਮੁਲਤਾਨ ਨਾ ਇਸ ਟਾਈਮ ਬਣ ਕੇ ਜਾਣਾ, ਬਾਰਿਸ਼ ਅਤੇ ਬਹੁਤ ਅਜੀਬ ਮਾਹੌਲ ਸੀ। ਮੈਂ ਆਪਣੇ ਘਰ ਦੇ ਮੇਰੇ ਜਿਸ ਕੁਆਟਰਾਂ 'ਚ ਮੈਂ ਰਹਿ ਰਿਹਾ ਸੀ, 7 ਕੁਆਟਰ ਸੀ ਉਸ ਇਲਾਕੇ ਦੇ, 5 ਕੁਆਟਰ ਸੀ, 1 ਕੁਆਟਰ 'ਚ ਮੈਂ ਸੀ, ਮੇਰੇ ਕੋਲ ਉਸ ਟਾਈਮ 70 ਰੁਪਈਏ ਸੀ ਜੇਬ ਦੇ ਵਿੱਚ, ਅਤੇ ਬਾਰਿਸ਼ ਦੇ ਵਿੱਚ ਉਸ ਘਰ ਦੇ ਵਿੱਚੋਂ ਰਕਸ਼ੇ 'ਤੇ ਬਹਿ ਕੇ ਨਾ ਮੇਰੀ ਘਰ ਵਾਲੀ ਘਰ ਪਹੁੰਚੀ ਹੈ, ਅਤੇ ਮੈਂ ਰਕਸ਼ੇ ਵਾਲੇ ਨੂੰ ਨਾ ਉਹ 70 ਦਿੱਤੇ, ਉਹਨੇ ਕਿਹਾ ਵੀ 70 ਨਹੀਂ ਹੈ 150 ਲੈਣਾ। ਮੈਂ ਕਿਹਾ ਭਾਅ ਜੀ ਮੇਰੇ ਕੋਲ ਤਾਂ 70 ਹੀ ਨੇ, ਉਹਨੇ ਕਿਹਾ ਫਿਰ ਇਹਨੂੰ ਅੰਦਰ ਹੀ ਬੈਠਾ ਰਹਿੰਦੇ ਮੇਰੇ ਰਕਸ਼ੇ ਦੇ ਵਿੱਚ, ਅਤੇ ਉਹਦੀ ਦਾੜੀ ਸੀ, ਅਤੇ ਮੈਂ ਉਹਨੂੰ ਕਿਹਾ ਯਾਰ ਤੈਨੂੰ ਕੋਈ ਖੌਫ ਨਹੀਂ ਖੁਦਾ ਦਾ ਕਿ ਉੱਤੇ ਮੌਸਮ ਵੇਖ ਅਤੇ ਉਹਦੀ ਹਾਲਤ ਵੇਖ, ਉਹਨੇ ਕਿਹਾ ਭਾਈ ਮੈਂ ਤਾਂ ਲੈਣੇ ਨੇ। ਅੱਜ ਵੀ ਉਹ ਦੁਕਾਨ ਮੌਜੂਦ ਹੈ ਡੋਗਰ ਮੁਹੱਲੇ ਦੇ ਵਿੱਚ, ਉਸ ਪਠਾਣਾ ਦੀ ਦੁਕਾਨ 'ਤੇ ਜਾ ਕੇ ਮੈਂ ਆਪਣੀ ਇਸਤਰੀ ਦਿੱਤੀ, ਉਸ ਬੰਦੇ ਨੇ ਮੈਨੂੰ 150 ਰੁਪਈਆ ਦਿੱਤਾ, ਉਸ 150 'ਚ ਮੈਂ ਫਿਰ ਉਹਨੂੰ 100 ਦਿੱਤਾ, ਮੈਂ ਕਿਹਾ ਯਾਰ ਇਹ ਤੂੰ ਆਪਣੇ ਕੋਲ ਪੈਸੇ ਰੱਖਣੇ ਨੇ ਔਰ ਇਹਨਾਂ ਨੂੰ ਯਾਦ ਰੱਖਣਾ ਹੈ ਕਿ ਯਾਰ ਮੈਂ ਇਸ ਬੰਦੇ ਕੋਲੋਂ ਇਸ ਮੁਸ਼ਕਲ 'ਚ ਪੈਸੇ ਲਏ ਸੀ। ਉਹ ਰਾਤ ਮੇਰੇ 'ਤੇ ਇੰਨੀ ਕੁ ਭਾਰੀ ਸੀਗੀ ਕਿ ਮੈਂ ਤਕਰੀਬਨ ਅਕਸਰ ਮੈਂ ਘਰ ਜੀ ਨਾ ਮਾਚਿਸ ਦਾ ਬੰਡਲ ਲਿਆ ਕੇ ਰੱਖ ਲੈਂਦਾ ਹੁੰਦਾ ਸੀ, ਮੈਂ ਪੂਰਾ ਮਾਚਿਸ ਦਾ ਬੰਡਲ ਬਾਲਿਆ, ਅਤੇ ਮੇਰੀ ਵਾਈਫ ਨੇ ਆਪਣੇ ਆਪ ਨੂੰ ਉਹ ਜੋ ਕੁਛ ਵੀ ਸੀ ਨਾ ਨਿਜ਼ਾਮਦਾਰੀ ਬੱਚਾ ਜਿਸ ਤਰ੍ਹਾਂ ਵੀ ਹੋਇਆ ਉਹ ਮੈਂ ਫਿਰ ਉਹਨੇ ਆਪਣੇ ਆਪ, ਉਹ ਮੇਰੇ 'ਤੇ ਜ਼ਿੰਦਗੀ ਦੀ ਸਭ ਤੋਂ ਭਾਰੀ ਰਾਤ ਹੈ ਕਿ ਮੇਰੀ ਦੁਆ ਹੈ ਕਿ ਇੱਕ ਤੁਹਾਨੂੰ ਛੋਟੀ ਜਿਹੀ ਦੱਸੀ ਮਿਸਾਲ ਕਿ ਜੋ ਮੇਰੇ ਨਾਲ ਬੀਤਿਆ, ਅਤੇ ਮੈਂ ਕਹਿੰਦਾ ਕਿ ਯਾ ਅੱਲਾ ਪਾਕ ਕਿਸੇ ਨਾਲ ਵੀ ਨਾ ਇੰਜ ਨਾ ਹੋਵੇ। ਆਮੀਨ ਆਮੀਨ। ਅਤੇ ਇਸ ਤੋਂ ਅੱਗੇ ਕੁਛ ਵੀ ਨਹੀਂ ਸੀ ਹੈਗਾ, ਉਸ ਤੋਂ ਬਾਅਦ ਮੈਂ ਫਿਰ ਵੀ ਮੁਲਤਾਨ ਨਹੀਂ ਛੱਡਿਆ।
ये तुहाडे सच्चे और मुखलस इंसान होण दा सबूत है अलहमदुलिल्ला। तो हुण मूड नूं जरा फ्रैश करने आ, कोई ऐसा वाक्य जिहड़ा जदों तुहाडे ज़हन च आउंदा होवे ते बड़े हैप्पी हो जांदे हो। सर जी हैप्पी फनकार पता कदों होंदा, जदों शो तो फौरी बाद प्रोड्यूसर दे सामने खलोता होवे ना, गल है पैसे उदों फ्रैश ही फ्रैश आ। ਅਸੀਂ ਅਲੀ ਮੂਨ ਸਾਹਿਬ ਅਤੇ ਮੈਂ ਡਰਾਮਾ ਕਰਨ ਜਾ ਰਹੇ, ਮੈਨੂੰ ਕਹਿੰਦਾ ਹੋਇਆ ਅੱਜ ਨਵਾਂ ਸ਼ੋਅ ਸੀਗਾ ਅਤੇ ਤੂੰ ਹੁਸੈਨ ਬਣਾਇਆ। ਮੈਂ ਕਿਹਾ ਸੱਜ ਕੀ ਦੱਸੀਏ, ਜਦੋਂ ਡਰਾਮੇ ਦਾ ਹਾਫ ਟਾਈਮ ਹੁੰਦਾ ਨਾ ਉਦੋਂ ਤੀਕਰ ਪਤਾ ਹੁੰਦਾ ਕਿ ਇਹ ਗੱਲ ਕਹਿਣੀ ਹੈ, ਇਹ ਗੱਲ ਕਹਿਣੀ ਹੈ। ਮੈਂ ਕਿਹਾ ਉਸ ਟਾਈਮ ਅਸੀਂ ਸੈੱਟ 'ਤੇ ਟੱਪ ਟੱਪ ਕਰੀ ਜਾਂਦੇ ਹਾਂ, ਜਦੋਂ ਡਰਾਮੇ ਦਾ ਵਾਈਂਡਅਪ ਹੁੰਦਾ ਨਾ ਤਾਂ ਫਿਰ ਅਸੀਂ ਇਹ ਸੋਚੀਦਾ ਯਾਰ ਹੁਣ ਸਾਨੂੰ ਪ੍ਰੋਡਿਊਸਰ ਨੇ ਕਿਹੜੀ ਗੱਲ ਕਹਿਣੀ ਹੈ, ਵੀ ਅੱਜ ਮਿਲਣੇ ਕਿ ਕੱਲ੍ਹ ਮਿਲਣੇ। ਅਤੇ ਉਹ ਬੜੇ ਹੱਸਦੇ ਸੀ, ਅਲੀ ਮੂਨ ਸਾਹਿਬ ਨੇ ਬੜੀ ਸਪੋਰਟ ਕੀਤੀ ਮੈਨੂੰ। ਬਹਰਹਾਲ ਜ਼ਿੰਦਗੀ ਦੇ ਨਾਲ ਨਾਲ ਇਸੇ ਤਰ੍ਹਾਂ ਹੀ ਗੁਜ਼ਰ ਗਈ ਹੈ ਜ਼ਿੰਦਗੀ। ਕੋਈ ਐਸੀ ਗੱਲ ਤੁਸੀਂ ਸਾਡੇ ਚੈਨਲ ਦੇ ਜ਼ਰੀਏ ਆਪਣੇ ਪਰਸਤਾਰਾਂ ਆਪਣੇ ਚਾਹਣ ਵਾਲਿਆਂ ਨਾਲ, ਜਿਹੜੇ ਤੁਹਾਨੂੰ ਥੀਏਟਰ 'ਚ ਕੰਮ ਕਰਦੇ ਵੇਖਦੇ ਰਹੇ ਨੇ, ਟੈਲੀਫਿਲਮਾਂ ਤੁਸੀਂ ਬੇਸ਼ੁਮਾਰ ਕੀਤੀਆਂ ਨੇ, ਤੁਸੀਂ ਇਹਨਾਂ ਨਾਲ ਇੱਕ ਐਸੀ ਗੱਲ ਸ਼ੇਅਰ ਕਰੋ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵੱਲੋਂ ਅਤੇ ਸਾਡੇ ਵੱਲੋਂ ਵੀ ਉਹ ਇਸ ਚੈਨਲ ਦਾ ਦੁਆ ਦਾ ਇੱਕ ਜ਼ਰੀਆ ਬਣ ਜਾਏ ਔਰ ਖੂਬਸੂਰਤ ਮੈਸੇਜ ਆਪਣੇ ਚਾਹਣ ਵਾਲਿਆਂ ਵਾਸਤੇ ਕਨਵੇ ਕਰੋ। ਗੱਲਾਂ ਤਾਂ ਬੇਸ਼ੁਮਾਰ ਨੇ ਜਿਹੜੇ ਅਸੀਂ ਵੱਡਿਆਂ ਕੋਲੋਂ ਸੁਣਦੇ ਨੇ, ਉਹੀ ਗੱਲ ਮੈਂ ਸ਼ੇਅਰ ਕਰਾਂਗਾ ਕਿ ਘਰ ਦੇ ਵਿੱਚ ਮਾਂ ਬਾਪ ਹੈ ਜਾਂ ਭੈਣ ਭਰਾ ਹੈ, ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਨੂੰ ਅੱਛੀ ਉਹਨਾਂ ਦੀ ਖਿਦਮਤ ਕਰੋ। ਅਗਰ ਤੁਹਾਨੂੰ ਕਿਸੇ ਵੀ, ਇਹ ਨਹੀਂ ਕਿ ਸ਼ੋਬਿਜ਼ ਹੈ, ਸ਼ੋਬਿਜ਼ ਤੋਂ ਅਲੱਗ ਵੀ ਤੁਸੀਂ ਕਾਰੋਬਾਰ ਕਿਤੇ ਵੀ ਕਰਦੇ ਹੋ, ਕਿਸੇ ਵੀ ਕੰਮ ਕਰਦੇ ਹੋ, ਹੋਰ ਉੱਥੇ ਵੀ ਤੁਹਾਡਾ ਸੀਨੀਅਰ ਜੂਨੀਅਰ ਹੈ, ਉੱਥੇ ਵੀ ਤੁਹਾਡਾ ਇੱਕ ਉਸਤਾਦ ਹੈ, ਜਿਹੜਾ ਉਸਤਾਦ ਦੀ ਜਗ੍ਹਾ 'ਤੇ ਜਿਹਨੂੰ ਅਸੀਂ ਪ੍ਰੋਡਿਊਸਰ ਵੀ ਕਹਿੰਦੇ ਹਾਂ, ਪ੍ਰੋਡਿਊਸਰ ਵੀ ਹੁੰਦਾ, ਉੱਧਰ ਮਾਲਕ ਹੁੰਦਾ ਸਾਥ ਹੁੰਦਾ, ਉਹਦੀ ਇੱਜ਼ਤ ਇੰਨੀ ਕੁ ਕਰਨੀ ਹੈ ਕਿਉਂਕਿ ਉਹਦੇ ਵਿੱਚ ਮੇਰੇ ਰੱਬ ਦੀ ਅਤਾ ਹੈ। ਅਤੇ ਜਿਹਨੂੰ ਅੱਲਾਹ ਤਾਲਾ ਇੱਜ਼ਤ ਦਿੰਦਾ ਨਾ, ਉਹਦੀ ਕੋਈ ਇੱਜ਼ਤ ਖੋ ਨਹੀਂ ਸਕਦਾ, ਅਤੇ ਜਿਹਨੂੰ ਅੱਲਾਹ ਤਾਲਾ ਇੱਜ਼ਤ ਦੇਵੇ ਉਹਦਾ ਸਾਡਾ ਬਣਦਾ ਕਿ ਅਸੀਂ ਉਹਦੀ ਇੱਜ਼ਤ ਕਰੀਏ, ਕਿਉਂਕਿ ਉਸ ਬਾਰੀ ਤਾਲਾ ਨੇ ਉਹਨੂੰ ਇੱਜ਼ਤ ਦਿੱਤੀ। ਅਗਰ ਅਸੀਂ ਇੱਜ਼ਤ ਨਹੀਂ ਨਾ ਕਰਾਂਗੇ ਤਾਂ ਅਸੀਂ ਉਹਦੇ ਸ਼ਰੀਕ ਹੋ ਜਾਵਾਂਗੇ, ਅਤੇ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਮੇਰੇ ਸੋਹਣੇ ਪਰਵਰਦਿਗਾਰ ਦੇ ਸ਼ਰੀਕ ਹੋਵੋ। ਹਰ ਉਸ ਵੱਡੇ ਦੀ, ਹਰ ਉਸ ਬਜ਼ੁਰਗ ਦੀ ਜਿਹਦੇ ਅੱਖਰ ਇੱਥੇ ਇੱਕ ਵਾਲ ਵੀ ਹੈ ਨਾ ਦਾੜੀ ਦਾ ਚਿੱਟਾ, ਉਹਦੀ ਵੀ ਇੱਜ਼ਤ ਕਰੋ, ਕਿਉਂਕਿ ਉਹਨੂੰ ਬਜ਼ੁਰਗੀ ਦਾ ਸ਼ਰਫ ਹਾਸਲ ਹੋ ਚੁੱਕਿਆ। ਮੈਂ ਤਾਂ ਇਹੀ ਕਹਾਂਗਾ ਕਿ ਪਿਆਰ ਮੁਹੱਬਤ ਤੋਂ ਵੱਡੀ ਕੋਈ ਜੰਗ ਨਹੀਂ, ਕੋਈ ਚੀਜ਼ ਨਹੀਂ, ਕੁਛ ਵੀ ਨਹੀਂ ਹੈਗਾ, ਸਿਰਫ ਇੱਕ ਦੂਸਰੇ ਨਾਲ ਪਿਆਰ ਕਰੋ। ਇਹ ਜਿਹੜਾ ਵਕਤ ਸਾਡੇ 'ਤੇ ਜਾ ਰਿਹਾ ਨਾ, ਸਿਰਫ ਇਹਦੇ ਵਾਸਤੇ ਦੁਆ ਕਰੋ ਕਿ ਅੱਲਾਹ ਤਾਲਾ ਸਾਨੂੰ ਮਾਫ਼ ਕਰ ਦੇਵੇ, ਜਾਣੇ ਅਣਜਾਣੇ ਦੇ ਵਿੱਚ ਕਲਮਾ ਗੋਆਂ ਦੇ ਕੋਲੋਂ ਕੋਈ ਅਣਜਾਣੇ 'ਚ ਗਲਤੀ ਹੋ ਗਈ ਹੈ, ਅਤੇ ਮੇਰਾ ਸੋਹਣਾ ਰੱਬ ਸਾਨੂੰ ਮਾਫ਼ ਕਰ ਦੇਵੇ। ਇਸ ਤੋਂ ਅੱਗੇ ਤਾਂ ਮੇਰੇ ਕੁਛ ਕੋਈ ਹੈ ਨਹੀਂ, ਕਿ ਮੈਂ ਐਡਾ ਕੋਈ ਆਲਮੇ ਦੀਨ ਤਾਂ ਨਹੀਂ ਹੈਗਾ। ਥੈਂਕ ਯੂ ਸੋ ਮਚ ਜਵੇਦ ਜੀ ਦੀ ਬਾਈ ਕਿ ਤੁਸੀਂ ਆਪਣਾ ਇੰਨਾ ਖੂਬਸੂਰਤ ਵਕਤ ਸਾਡੇ ਚੈਨਲ ਨੂੰ ਦਿੱਤਾ ਅਤੇ ਸਾਨੂੰ ਟਾਈਮ ਦਿੱਤਾ, ਥੈਂਕ ਯੂ ਸੋ ਮਚ। ਸਰ ਬੜੀ ਮਿਹਰਬਾਨੀ, ਮੈਂ ਫਿਰ ਇੱਕ ਦਫਾ ਦੋਵਾਂ ਹੱਥਾਂ ਨਾਲ ਸਲੂਟ ਕਰਾਂਗਾ ਸਟਾਰ ਆਫ ਮੁਲਤਾਨ ਨੂੰ ਕਿ ਅੱਜ ਇਹਨਾਂ ਨੇ ਮੇਰੇ ਦਿਲ ਦੀ ਪੜਾਸ ਥੋੜ੍ਹੀ ਜਿਹੀ ਲਈ ਹੈ, ਉਹ ਚੈਨਲ ਹੀ ਨਾ ਕਿਤੇ ਸੜ ਜਾਵੇ। ਨਹੀਂ ਨਹੀਂ, ਤੁਹਾਡੀ ਪੜਾਸ ਸਾਨੂੰ ਜ਼ਿਆਦਾ ਆਈ ਹੈ, ਮੈਨੂੰ ਇੰਝ ਹੀ ਲੱਗਿਆ ਕਿ ਮੈਂ ਧੁੱਪ ਵਾਲੀ ਸੜਕ 'ਤੇ ਪਾਣੀ ਦਾ ਤਰੌਂਕਾ ਲਾਇਆ ਅਤੇ ਉਹ ਜਿਵੇਂ ਪੜਾਸ ਨਹੀਂ ਨਿਕਲਦੀ, ਸਿੱਧੀ ਮੱਥੇ 'ਚ ਵੱਜਦੀ ਹੈ। ਮੈਂ ਕਹਿੰਦਾ ਜੀ ਇਹ ਤੁਸੀਂ ਅੱਛਾ ਕੀਤਾ ਕਿ ਦੋਸਤ ਨੇ ਮੇਰੇ ਨੇ ਮੈਨੂੰ ਸ਼ੇਅਰ ਸੁਣਾਇਆ ਇਕਬਾਲ ਸਾਹਿਬ ਦਾ ਕਿ ਪਲਟਣਾ ਪਲਟ ਕਰ ਝਪਟਣਾ, ਲਹੂ ਗਰਮ ਰੱਖਣੇ ਕਾ ਹੈ ਇੱਕ ਬਹਾਨਾ। ਮੈਂ ਕਿਹਾ ਭਾਅ ਜੀ ਮੁਲਤਾਨ ਦੇ ਵਿੱਚ ਨਾ ਪਲਟਣਾ ਪੈਂਦਾ ਨਾ ਝਪਟਣਾ ਪੈਂਦਾ, ਸਿਰਫ ਤੁਸੀਂ ਖਲੋਤੇ ਰਹੋ, ਲਹੂ ਆਪਣੇ ਆਪ ਹੀ ਗਰਦਿਸ਼ ਕਰਦਾ ਰਹਿੰਦਾ, ਇੰਨੀ ਕੁ ਗਰਮੀ ਹੁੰਦੀ। ਵਾਹ ਵਾਹ, ਥੈਂਕ ਯੂ ਸੋ ਮਚ ਜਵੇਦ ਜੀ ਦੀ ਬਾਈ। ਅਤੇ ਜੀ ਵਿਊਅਰਸ, ਤੁਸੀਂ ਵੇਖ ਰਹੇ ਹੋ ਇਸ ਵਕਤ ਸਟਾਰ ਆਫ ਮੁਲਤਾਨ, ਅਤੇ ਮੈਂ ਆਪਣਾ ਨਜ਼ਰ ਅਬਾਸ ਇਨਸ਼ਾਅੱਲਾ ਤਾਲਾ ਆਪਣੇ ਵਾਅਦੇ ਦੇ ਮੁਤਾਬਕ ਇਨਸ਼ਾਅੱਲਾ ਤਾਲਾ ਨੈਕਸਟ ਟਾਈਮ ਇੰਝ ਦੇ ਹੀ ਖੂਬਸੂਰਤ ਇਨਸਾਨ, ਖੂਬਸੂਰਤ ਫਨਕਾਰ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਅਤੇ ਚੱਲਦੇ ਚੱਲਦੇ ਇਜਾਜ਼ਤ ਚਾਹੁੰਦਾ ਵਾਂ ਸਟਾਰ ਆਫ ਮੁਲਤਾਨ ਤੋਂ, ਤੁਹਾਡਾ ਆਪਣਾ ਨਜ਼ਰ ਅਬਾਸ, ਅਸਲਾਮ ਵਾਲੇਕੁਮ।